Like the video, subscribe to the channel and press the bell icon for latest video update. Join कर भी सकते हैं ते हैगे भी है पहला ओ सिंह चेहरिया नु ए इधर ले आ सकते हैं जान जिवे हुन श्रोमणी गुरुद्वारा प्रबंधक कमेटी दे विच काफी हैगे आ दमदमी टकसाल भी इना दे हैगी है कब्जे दे विच हैगी है सो ओथों ए अपने सिख चेहरे लब के ओना नु अगे ले आ के सालसी वास्ते किसानों नूं मजबूर कर सकदे आ कि असीं इन्हां लोकां दे नाल गल करांगे उन्हां लोकां नाल गल करके ही इह फिर अगे उन्हां नूं राजनीति च लै के आउणगे। दर्शकों जिवें तुहानूं पता हैगा किसान यूनियन दे जिहड़े लीडर हैगे आ उह केंद्रीय सरकार ने बुलाया सी दिल्ली यूनियन लीडरां ने फैसला कीता वी सानूं जाणा चाहीदा हैगा पर बड़े अफसोस नाल कहणा पैंदा हैगा बड़ा निराशाजनक इह नारे लाउंदे होए इह वापस आ गए हैगे आ ਹੁਣ ਇਹਨਾਂ ਨੂੰ ਲੀਡਰਾਂ ਨੂੰ ਪਤਾ ਲੱਗ ਗਿਆ ਹੈਗਾ ਵੀ ਇਹ ਕੰਮ ਇੰਨਾ ਸੌਖਾ ਨਹੀਂ ਜਿੰਨਾ ਇਹਨੂੰ ਸਮਝਦੇ ਸੀ ਬੜੀ ਮੁਸ਼ਕਲ ਇਹਨਾਂ ਨੂੰ ਅਜੇ ਆਉਣੀ ਹੈਗੀ ਆ ਇਹ ਜਿਹੜੇ ਵੇਲੇ ਜਿਹੜੇ ਕਾਨੂੰਨ ਬਣ ਚੁੱਕੇ ਹੈਗੇ ਆ ਇਹਨਾਂ ਵਿੱਚ ਅਮੈਂਡਮੈਂਟ ਕਰਨਾ ਇੰਨਾ ਕੋਈ ਸੌਖਾ ਕੰਮ ਨਹੀਂ ਇਹਨਾਂ ਨੂੰ ਆਪਣੀ ਹੋਰ ਸਟ੍ਰੈਟਜੀ ਬਣਾਉਣੀ ਪਏਗੀ ਇਹਦੇ ਕੀ ਕਾਰਨ ਹੈਗੇ ਆ ਇਹਦੇ ਵਿੱਚ ਬੀਜੇਪੀ ਦੀ ਕੀ ਮਨਸ਼ਾ ਹੈਗੀ ਪੋਲੀਟੀਕਲ ਪਾਰਟੀਆਂ ਕਿੱਥੇ ਖੜੀਆਂ ਹੈਗੀਆਂ ਇਹ ਕਿਸਾਨ ਲੀਡਰ ਇਹ ਕਿੰਨੇ ਐਕਟਿਵ ਹੈਗੇ ਸਾਰੇ ਵਿਸ਼ਿਆਂ ਤੇ ਗੱਲਬਾਤ ਕਰਾਂਗੇ ਸਾਡੇ ਨਾਲ ਆਨਲਾਈਨ ਜੁੜੇ ਨੇ ਡਾਕਟਰ ਸਵਰਨਜੀਤ ਕੌਰ ਗਰੇਵਾਲ ਜੀ ਜੋ ਕਿ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਹੈਗੀਆਂ ਇਹਨਾਂ ਨੇ PhD 2-3 ਕੀਤੀਆਂ ਹੈਗੀਆਂ ਇਹ ਕਿਸਾਨੀ ਵਿਸ਼ਿਆਂ ਤੇ ਬਹੁਤ ਚੰਗੀ ਤਰ੍ਹਾਂ ਮਾਹਰ ਹੈਗੇ ਆ ਡਾਕਟਰ ਸਾਹਿਬ ਸਾਡੇ ਪ੍ਰੋਗਰਾਮ ਵਿੱਚ ਬਹੁਤ ਬਹੁਤ ਸਵਾਗਤ ਹੈਗੇ ਸ਼ੁਕਰੀਆ ਜੀ ਬਹੁਤ ਬਹੁਤ ਨਾਲ ਬਾਪੂ ਜੀ ਜੁੜੇ ਹੈਗੇ ਬਜ਼ੁਰਗ ਜੀ ਜਿਨ੍ਹਾਂ ਦੀ 82-83 ਸਾਲ ਦੀ ਉਮਰ ਆ ਪਰ ਬਹੁਤ ਐਕਟਿਵ ਹੈਗੇ ਇਹ ਐਕਟਿਵਲੀ ਵੱਖ ਵੱਖ ਜਿਹੜੇ ਕਿਸਾਨ ਯੂਨੀਅਨ ਰੈਲੀਆਂ ਕਰ ਰਹੇ ਸੀ ਮੋਗਾ ਵਿਖੇ ਤਲਵੰਡੀ ਵਿਖੇ ਜ਼ੀਰਾ ਵਿਖੇ ਤੇ ਈਵਨ ਅੰਮ੍ਰਿਤਸਰ ਵਿਖੇ ਐਕਟਿਵਲੀ ਅਟੈਂਡ ਕਰਦੇ ਰਹੇ ਹੈਗੇ ਆ ਇਹਨਾਂ ਦਾ ਨਾਂ ਹੈਗਾ ਗੁਰਜਿੰਦਰ ਸਿੰਘ ਜੀ ਤੁਹਾਡਾ ਵੀ ਬਾਪੂ ਜੀ ਬਹੁਤ ਬਹੁਤ ਸਵਾਗਤ ਹੈਗਾ ਸਭ ਤੋਂ ਪਹਿਲਾਂ ਬਾਪੂ ਜੀ ਤੁਹਾਡੇ ਤੋਂ ਗੱਲ ਸ਼ੁਰੂ ਕਰਦੇ ਹੈਗੇ ਆ ਇਹ ਤੁਸੀਂ ਬੜੀਆਂ ਰੈਲੀਆਂ ਅਟੈਂਡ ਕੀਤੀਆਂ ਕਿਸਾਨਾਂ ਦੇ ਧਰਨੇ ਅਟੈਂਡ ਕੀਤੇ ਹੈਗੇ ਆ ਕਿਸਾਨ ਕੀ ਚਾਹੁੰਦੇ ਹੈਗੇ ਆ ਕਿੰਨੇ ਕੁ ਵੱਡੇ ਧਰਨੇ ਹੁੰਦੇ ਰਹੇ ਹੈਗੇ ਦੇਖੋ ਜੀ ਕਿਸਾਨ ਤਾਂ ਜੋ ਆਪ ਨੂੰ ਪਤਾ ਹੀ ਆ ਵੀ ਚਾਹੁੰਦੇ ਜੋ ਇਹਨਾਂ ਨੇ ਕਾਲੇ ਕਾਨੂੰਨ ਬਣਾ ਦੇ ਤਨ ਆਰਡੀਨੈਂਸ ਇਹਨਾਂ ਨੂੰ ਖਤਮ ਕਰਨ ਵਾਸਤੇ ਇਹਨਾਂ ਨੇ ਜੋ ਰੈਲੀਆਂ ਦਾ ਆਰੰਭ ਕੀਤਾ ਹੋਇਆ ਹੈ ਇਹ ਇਹਨਾਂ ਨੂੰ ਖਤਮ ਕਰਨ ਵਾਸਤੇ ਆ ਬਾਕੀ ਜਿਹੜਾ ਇਹਨੂੰ ਮੋਦੀ ਨੇ ਘੜੀ ਘੜੀ ਤਿੰਨ ਵਾਰੀ ਸੱਦਿਆ ਇਹਨਾਂ ਨੂੰ ਤੇ ਵੈਸੇ ਮੋਦੀ ਨੇ ਇਹਨਾਂ ਨਾਲ ਕੋਝਾ ਮਜ਼ਾਕ ਕੀਤਾ ਆ ਕੋਝਾ ਮਜ਼ਾਕ ਇਉਂ ਕੀਤਾ ਵੀ ਇਹਨਾਂ ਨੂੰ ਸੱਦ ਕੇ ਇਹਨਾਂ ਨਾਲ ਕੋਈ ਮੀਟਿੰਗ ਨਹੀਂ ਕੀਤੀ ਕੋਈ ਗੱਲ ਨਹੀਂ ਕੀਤੀ ਉਲਟੇ ਆਪਦੇ ਹੀ ਜੋ ਇਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਰਿਹਾ ਇਹ ਤੇ ਇਹ ਨਾਰੇ ਕਰਕੇ ਜਿਸ ਵੇਲੇ ਬਾਹਰ ਆ ਗਏ ਆ ਇਹਨਾਂ ਨੇ ਆਣ ਕੇ ਦਬਾਇਆ ਵੀ ਇੱਥੇ ਉੱਥੇ ਹੀ ਇਹਨਾਂ ਨੇ ਧਰਨਾ ਲਾਇਆ ਬੀਜੇਪੀ ਦੀ ਸਰਕਾਰ ਆ ਮੋਦੀ ਆ ਇਹ ਸਾਡੇ ਨਾਲ ਮਜ਼ਾਕ ਕਰ ਰਹੇ ਆ ਸਾਡੇ ਨਾਲ ਧੋਖਾ ਕਰ ਰਹੇ ਇਹ ਵੀ ਸਾਨੂੰ ਇਹ ਕੁਛ ਦੇ ਨਹੀਂ ਰਹੇ ਹੁਣ ਇਹਨਾਂ ਨੂੰ ਇਹ ਚਾਹੀਦਾ ਵੀ ਇਹ ਜੋ ਜਿੰਨੀਆਂ ਵੀ ਪਾਰਟੀਆਂ ਨਾ ਇਕੱਤੀ ਦੀਆਂ ਇਕੱਤੀਆਂ ਪਾਰਟੀਆਂ ਇਕੱਠੀਆਂ ਹੋਣ ਕੇ ਇੱਕਦਮ ਇਹ ਆਪਦਾ ਪ੍ਰੋਗਰਾਮ ਬਣਾਉਣ ਜਿਸ ਤਰ੍ਹਾਂ ਹੁਣ ਇੱਕ ਸਭ ਤੋਂ ਵੱਡਾ ਮੇਨ ਮਕਸਦ ਇਹ ਆ ਕਿ ਗਵਰਨਰ ਨੂੰ ਦੀ ਕੋਠੀ ਨੂੰ ਘੇਰਾ ਪਾਉਣ ਉੱਥੇ ਇਹਨਾਂ ਦਾ ਮਕਸਦ ਪੂਰਾ ਹੋ ਸਕਦਾ ਜੇ ਗਵਰਨਰ ਦੀ ਕੋਠੀ ਨੂੰ ਘੇਰਾ ਪਾਉਣ ਚਲੋ ਬਾਪੂ ਜੀ ਤੁਹਾਡੇ ਨਾਲ ਬਾਅਦ ਦੀ ਗੱਲ ਕਰਦੇ ਹਾਂ ਡਾਕਟਰ ਗਰੇਵਾਲ ਤੁਸੀਂ ਬੜੇ ਐਕਟਿਵਲੀ ਪ੍ਰੋਗਰਾਮ ਕਰਦੇ ਰਹੇ ਹੋ ਵੀ ਪੜ੍ਹੇ ਲਿਖੇ ਹੋ ਇਹ ਜਿਹੜੀਆਂ ਪੰਜਾਬ ਦੀਆਂ ਲੇਡੀਜ਼ ਹੈਗੀਆਂ ਕਿਸਾਨਾਂ ਦੀਆਂ ਵਾਈਫਸ ਉਹਨਾਂ ਦੀਆਂ ਫੈਮਿਲੀਜ਼ ਉਹਨਾਂ ਦਾ ਕੀ ਐਟੀਟਿਊਡ ਰਿਹਾ ਹੈਗਾ ਇਸ ਸਟਰਗਲ ਵਿੱਚ ਦੇਖੋ ਭਾਰਤ ਸਾਹਿਬ ਜਿਹੜੀਆਂ ਲੇਡੀਜ਼ ਹੈਗੀਆਂ ਨੇ ਉਹਨਾਂ ਨੂੰ ਕਿਸਾਨੀ ਦੀਆਂ ਸਾਰੀਆਂ ਹੀ ਮੁਸ਼ਕਲਾਂ ਦਾ ਪਤਾ ਹੈ ਕਿਉਂਕਿ ਜਿਵੇਂ ਜਿਵੇਂ ਕਿਸਾਨ ਕੰਮ ਕਰਦੇ ਆ ਖੇਤਾਂ ਦੇ ਵਿੱਚ ਤੇ ਉਹ ਉਹਨਾਂ ਦਾ ਪੂਰਾ ਸਾਥ ਦਿੰਦੀਆਂ ਨੇ ਹੁਣ ਕਿਉਂਕਿ ਸਾਰਿਆਂ ਨੂੰ ਪਤਾ ਹੈ ਸਮੇਤ ਕਿਸਾਨਾਂ ਦੇ ਬੱਚਿਆਂ ਦੇ ਕਿਸਾਨਾਂ ਦੀਆਂ ਪਤਨੀਆਂ ਦੇ ਭੈਣਾਂ ਮਾਵਾਂ ਸਭ ਨੂੰ ਪਤਾ ਹੈ ਕਿ ਜਿਹੜਾ ਇਹ ਸੰਕਟ ਆਇਆ ਇਹ ਸਾਡੀ ਕਿਸਾਨੀ ਹੋਂਦ ਦੇ ਸੰਕਟ ਹੈ ਸਾਡੀ ਹੋਂਦ ਨੂੰ ਖਤਰਾ ਪੈਦਾ ਹੋ ਗਿਆ ਇਸ ਵਾਸਤੇ ਜਿਹੜੀਆਂ ਲੇਡੀਜ਼ ਨੇ ਉਹ ਵੀ ਪੂਰੀਆਂ ਐਕਟਿਵ ਨੇ ਇਸੇ ਕਰਕੇ ਉਹ ਮੋਰਚਿਆਂ ਦੇ ਵਿੱਚ ਪੂਰੀ ਤਰ੍ਹਾਂ ਸਰਗਰਮੀ ਨਾਲ ਭਾਗ ਲੈ ਰਹੀਆਂ ਨੇ
ਕਿ ਇਹ ਜਿਹੜਾ ਹੋਣ ਦਾ ਸਾਡੀ ਦਾ ਖਤਰਾ ਹੈ ਇਹ ਕਿਸ ਤਰ੍ਹਾਂ ਸਾਡੇ ਸਿਰੋਂ ਲੱਥੇ। ਤਾਂ ਇਸ ਲਈ ਮੈਂ ਦੇਖਦੀ ਹਾਂ ਕਿ ਔਰਤਾਂ ਬਹੁਤ ਐਕਟਿਵਲੀ ਭਾਗ ਲੈ ਰਹੀਆਂ ਇਹਦੇ ਵਿੱਚ। ਇਹ ਮੋਦੀ ਸਾਹਿਬ ਕਹਿੰਦੇ 2022 ਤੱਕ ਕਿਸਾਨਾਂ ਦੀ ਇਨਕਮ ਡਬਲ ਹੋ ਜਾਣੀ, ਇਹ ਬੜੇ ਫਾਇਦੇ ਵਾਲੀ ਗੱਲ ਹੈਗੀ ਆ। ਇਹ ਮੋਦੀ ਸਾਹਿਬ ਕਿਸ ਪ੍ਰਾਈਮ ਮਿਨਿਸਟਰ ਆ ਸਾਡੇ ਕੰਟਰੀ ਦੇ, ਉਹ ਕਿਸ ਆਸ਼ੇ ਨਾਲ ਇਹ ਗੱਲ ਕਰਦੇ ਆ ਵੀ ਵਧੀਆ ਕਾਨੂੰਨ ਹੈਗੇ? ਦੇਖੋ ਜੀ, ਹਾਂਜੀ ਹਾਂ ਮੈਡਮ ਤੁਸੀਂ ਦੱਸੋ। ਹਾਂ ਡਾਕਟਰ ਗਰੇਵਾਲ ਤੁਸੀਂ ਦੱਸੋ ਇਸ ਗੱਲ ਦਾ ਜੀ। ਜਿਹੜਾ ਪ੍ਰਾਈਮ ਮਿਨਿਸਟਰ ਮੋਦੀ ਆ ਉਹਨੇ ਕਦੇ ਖੇਤੀ ਕਰਕੇ ਦੇਖੀ ਆ? ਪਹਿਲਾਂ ਤਾਂ ਉਹਨੂੰ ਇਹ ਪੁੱਛੋ, ਏਸੀ ਕਮਰਿਆਂ ਦੇ ਵਿੱਚ ਬੈਠ ਕੇ ਖੇਤੀ ਬਾਰੇ ਗੱਲ ਕਰਨੀ, ਥਿਊਰੀਆਂ ਤੇ ਗੱਲ ਕਰਨੀ ਉਹ ਵੱਖਰੀ ਗੱਲ ਆ, ਲੇਕਿਨ ਜਿਹੜੇ ਪ੍ਰੈਕਟੀਕਲ ਜੱਟਾਂ ਕਿਸਾਨਾਂ ਨੇ ਕੰਮ ਕੀਤੇ ਆ ਉਹ ਉਹਨਾਂ ਨੂੰ ਪਤਾ ਕਿ ਕਿਸ ਤਰ੍ਹਾਂ ਦੀਆਂ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ, ਕਿਸ ਤਰ੍ਹਾਂ ਦੀਆਂ ਉਹਨਾਂ ਨੂੰ ਸਹੂਲਤਾਂ ਚਾਹੀਦੀਆਂ। ਇਹ ਤਾਂ ਉਹ ਜੱਟ ਜ਼ਿੰਮੇਦਾਰੀ ਦੱਸ ਸਕਦੇ ਆ ਨਾ। ਤੇ ਏਸੀ ਕਮਰੇ ਚ ਬੈਠ ਕੇ ਥਿਊਰੀਆਂ ਪੜ੍ਹਾਉਣ ਵਾਲੇ ਜਾਂ ਥਿਊਰੀਆਂ ਤੇ ਵਿਚਾਰ ਕਰਨ ਵਾਲੇ ਇਹਦੇ ਬਾਰੇ ਕੀ ਦੱਸਣਗੇ ਕਿ ਉਹਨਾਂ ਦੀ ਆਮਦਨ ਦੁੱਗਣੀ ਹੋਏਗੀ ਕਿ ਅੱਧੀ ਰਹਿ ਜਾਏਗੀ ਜਾਂ ਬਿਲਕੁਲ ਹੀ ਖਤਮ ਹੋ ਜਾਏਗੀ? ਇਸ ਕਰਕੇ ਮੋਦੀ ਨੂੰ ਇਹ ਸਮਝਣਾ ਪਏਗਾ ਕਿ ਮੈਂ ਉਸ ਪੇਸ਼ੇ ਦੇ ਵਿੱਚੋਂ ਗੁਜ਼ਰਿਆ ਨਹੀਂ, ਮੈਨੂੰ ਉਹਦੇ ਬਾਰੇ ਕੋਈ ਗਿਆਨ ਨਹੀਂ, ਇਸ ਵਾਸਤੇ ਮੈਂ ਆਪਣੀ ਜਿਹੜੀ ਗਿਆਨ ਗੋਸ਼ਟੀ ਇੱਥੇ ਹੀ ਖਤਮ ਕਰਾਂ। ਇੱਕ ਜਿਹੜੀ ਭਾਈਵਾਲ ਪਾਰਟੀ ਸੀ ਸ਼੍ਰੋਮਣੀ ਅਕਾਲੀ ਦਲ, ਬਾਦਲ ਮੈਡਮ ਹਰਸਿਮਰਤ ਬਾਦਲ ਮੰਤਰੀ ਵੀ ਸੀ, ਫਿਰ ਉਹ ਤੁਹਾਨੂੰ ਪਤਾ ਉਹਨਾਂ ਨੇ ਅਸਤੀਫਾ ਵੀ ਦਿੱਤਾ, ਕਹਿੰਦੇ ਕਿਸਾਨਾਂ ਖਾਤਰ ਮੈਂ ਅਸਤੀਫਾ ਦਿੱਤਾ। ਇਹ ਸੱਚਮੁੱਚ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਹਿਤੈਸ਼ੀ ਹੈਗੇ ਆ, ਉਹਨਾਂ ਦੇ ਸਿੰਪੈਥਾਈਜ਼ਰ ਆ ਕਿ ਜਾਂ ਮਜਬੂਰੀ ਕਰਕੇ ਦਿੱਤਾ ਸੀ? ਕੀ ਲੱਗਦਾ ਤੁਹਾਨੂੰ? ਮਜਬੂਰੀ, ਇਹ ਮਜਬੂਰੀ ਬਸ ਦੇਣਾ ਪਿਆ ਤੇ ਪਤੀ ਪਤਨੀ ਦਾ ਜਿਹੜਾ ਗਠਬੰਧਨ ਆ ਇਹ ਟੁੱਟਤਾ ਗਿਆ, ਉਹ ਹੁਣ ਫੇਰ ਛਟਪਟਾ ਰਹੇ ਆ ਵੀ ਪਤੀ ਨੂੰ ਫੇਰ ਕਿਵੇਂ ਮਿਲਿਆ ਜਾਵੇ। ਇਸੇ ਕਰਕੇ ਉਹ ਹੁਣ ਹੋਰ ਆਪਣੇ ਤਾਣੇ ਬਾਣੇ ਲਾ ਰਹੇ ਆ, ਕਿਸੇ ਤਰੀਕੇ ਨਾਲ ਹੋਸ਼ੀਆਂ ਹਰਕਤਾਂ ਕਰ ਰਹੇ ਆ ਕਿ ਕਿਸੇ ਤਰੀਕੇ ਨਾਲ ਅਸੀਂ ਉਹਨਾਂ ਦੀ ਖੁਸ਼ਨੁਦੀ ਹਾਸਲ ਕਰੀਏ ਤੇ ਫੇਰ ਪਤੀ ਨਾਲ ਜਾ ਮਿਲੀਏ। ਮਜਬੂਰੀ ਬਸ ਦਿੱਤਾ ਗਿਆ ਜੀ। ਬਾਪੂ ਜੀ ਤੁਸੀਂ ਬੜੇ ਐਕਟਿਵਲੀ ਧਰਨਿਆਂ ਵਿੱਚ ਹਿੱਸਾ ਲੈਂਦੇ ਰਹੇ ਹੋ, ਹਾਲਾਂ ਤੁਹਾਡੀ ਉਮਰ ਵੀ 82-83 ਸਾਲ ਹੈਗੀ ਹੈ। ਕਿੰਨੇ ਕੁ ਕਿਸਾਨ ਜਾਂ ਉਹਨਾਂ ਦੀ ਫੈਮਿਲੀ ਬੱਚੇ ਧਰਨਿਆਂ ਵਿੱਚ ਹਾਜ਼ਰ ਹੁੰਦੇ ਰਹੇ ਹੈਗੇ ਆ, ਤੇ ਮੁੱਖ ਤੌਰ ਤੇ ਕਿਸਾਨ ਮੰਗਦੇ ਕੀ ਹੈਗੇ, ਇਹ ਦੱਸੋ ਸਾਡੇ ਦਰਸ਼ਕਾਂ ਨੂੰ। ਪਹਿਲਾਂ ਗੱਲ ਹੈ ਜਿਹੜੇ ਕਿਸਾਨਾਂ ਦੀ ਤੁਸੀਂ ਧਰਨਿਆਂ ਦੇ ਵਿੱਚ ਤਕਰੀਬਨ ਜਿਹੜਾ ਮੈਂ ਦੇਖਿਆ ਜਿੱਥੋਂ ਤੱਕ ਅਸੀਂ ਗਏ ਹਾਂ ਤਕਰੀਬਨ ਸਾਰੀ ਫੈਮਿਲੀ ਵੀ ਨਾਲ ਆ, ਛੋਟੇ ਛੋਟੇ ਬੱਚੇ ਵੀ ਨਾਲ ਆ ਜਿਹੜੇ ਧਰਨੇ ਦੇ ਬੱਚੇ ਆ ਇਸ ਵੇਲੇ, ਤੇ ਬਜ਼ੁਰਗ ਵੀ ਜਿਹੜੇ 70-75 ਸਾਲ 80 ਸਾਲ ਦੇ ਉਹ ਵੀ ਬੈਠੇ ਆ ਧਰਨੇ ਦੇ ਉੱਤੇ ਇਸ ਵੇਲੇ। ਇਹਨਾਂ ਦਾ ਮਕਸਦ ਤਾਂ ਇੱਕੋ ਹੀ ਆ ਹੁਣ ਵੀ, ਇੱਕ ਤਾਂ ਇਹ ਜਿਹੜੇ ਆਰਡੀਨੈਂਸ ਇਹ ਖਤਮ ਹੋ ਜਾਣ, ਇਹਨਾਂ ਨੂੰ ਖਤਮ, ਦੂਜੀ ਅਲਾ ਇਹ ਆ ਵੀ ਇਹ ਜਿੰਨਾ ਚਿਰ ਹੁਣ ਸਾਰੀਆਂ ਜਥੇਬੰਦੀਆਂ ਏਕਤਾ ਅਥਵਾ ਕਰਕੇ ਚੱਲਣਗੀਆਂ ਤੇ ਤਾਂ ਇਹ ਜਿਹੜਾ ਕੰਮ ਸਿਰੇ ਚੜ੍ਹਨਾ। ਜੇ ਹੁਣ ਇੱਥੋਂ ਇਹ ਪਿੱਛਾ ਹਟ ਗਏ ਜਾਂ ਉੱਠ ਖੜੇ ਤੇ ਫਿਰ ਇਹ ਕੰਮ ਫੇਲ ਹੋ ਜਾਣਾ। ਹੁਣ ਇਹਨਾਂ ਨੂੰ ਇਹ ਸੋਚਣਾ ਪੈਣਾ, ਸਮਝਣਾ ਪੈਣਾ ਵੀ ਅਸੀਂ ਜੋ ਸੋਚਦੇ ਸੀ ਉਹ ਇਸ ਵੇਲੇ ਜਿਹੜੀ ਸਰਕਾਰ ਆ ਉਹ ਸਾਡੇ ਨਾਲ ਮਜ਼ਾਕ ਕਰ ਰਹੀ ਆ, ਸਾਨੂੰ ਨਾ ਕੁਛ ਦੇ ਰਹੀ ਆ ਨਾ ਸਾਡੀ ਸੁਣ ਰਹੀ ਆ। ਹੁਣ ਜੇ ਗਏ ਆ ਦਿੱਲੀ, ਉਹਨਾਂ ਦਾ ਫਰਜ਼ ਸੀ ਜਦੋਂ ਇਹਨਾਂ ਨੂੰ ਸੱਦਿਆ ਸੀ ਇਹਨਾਂ ਨਾਲ ਨਾਲ ਬਹਿ ਕੇ ਮੀਟਿੰਗ ਕਰਕੇ ਉਹ ਗੱਲ ਕਰਦੇ, ਉਹਨਾਂ ਨੇ ਕੋਈ ਗੱਲ ਨੀ ਕੀਤੀ, ਇਹਨਾਂ ਨਾਲ ਇਹ ਨਾਅਰੇਬਾਜ਼ੀ ਕਰਦੇ ਬਾਹਰ ਆ ਗਏ ਆ। ਹੁਣ ਇਹਨਾਂ ਨੂੰ ਇਹ ਸੋਚਣਾ ਪਊਗਾ, ਸਮਝਣਾ ਪਊਗਾ ਵੀ ਅੱਗੇ ਅਸੀਂ ਕੀ ਸਟੈਪ ਲੈਣਾ, ਕੀ ਕਰਨਾ, ਇਸ ਨੂੰ ਕਿਵੇਂ ਅਸੀਂ ਕਾਮਯਾਬ ਬਣਾਉਣਾ ਤੇ ਕਿਸ ਤਰੀਕੇ ਨਾਲ ਅਸੀਂ ਚੱਲਣਾ। ਮੈਨੂੰ ਦੱਸਿਓ, ਤੁਸੀਂ ਤਾਂ ਬੜੀ ਜ਼ਿੰਦਗੀ ਦੇਖੀ ਹੈਗੀ, ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਭੂਮਿਕਾ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੀ ਪਾਰਟੀ ਦੀ ਕਿੱਦਾਂ ਦੀ ਰਹੀ ਹੈਗੀ ਇਸ ਸਾਰੇ ਪ੍ਰੋਸੈਸ ਵਿੱਚ? ਦੇਖੋ ਜੇ ਇਹਨਾਂ ਦੀ ਪਾਰਟੀ ਜੇ ਚੰਗੀ ਹੁੰਦੀ ਸਹੀ ਹੁੰਦੀ ਤੇ ਇੱਥੋਂ ਤੱਕ ਇਹ ਨੌਬਤ ਪੰਜਾਬ ਦੇ ਵਿੱਚ ਆ ਨਹੀਂ ਸਕਦੀ। ਅੱਛਾ, ਹਾਂਜੀ। ਸਭ ਤੋਂ ਪਹਿਲਾਂ ਤੇ ਇਹ ਪੰਜਾਬ ਦੇ ਵਿੱਚ ਬਾਦਲਾਂ ਨੇ ਇਹੋ ਜੋ ਕੁਛ ਕੀਤਾ, ਜੋ ਇਹ ਧਰਨੇ ਲਾਏ ਕਰਾਉਣੇ, ਲੋਨ ਦਾ ਮਸਲਾ ਕੀਤਾ, ਇਹਨਾਂ ਨੇ ਜਾ ਕੇ ਬਿੱਲਾਂ ਦੇ ਵਿੱਚ ਆਪ ਸਾਈਨ ਕੀਤੇ, ਇਹਨਾਂ ਨੇ ਸਾਰਾ ਕੁਛ ਕੀਤਾ, ਮੀਟਿੰਗਾਂ ਦੇ ਵਿੱਚ ਗਏ ਤੇ ਕਿਸਾਨਾਂ ਨੂੰ ਇਹ ਸਾਨੂੰ ਪਤਾ ਹੀ ਨਹੀਂ, ਅਸੀਂ ਪੜ੍ਹ ਕੇ ਨਹੀਂ ਦੇਖਿਆ, ਜੋ ਇਹਨਾਂ ਨੇ ਆਰਡੀਨੈਂਸ ਉਹ ਕਾਨੂੰਨ ਬਣਾਏ ਆ ਅਸੀਂ ਪੜ੍ਹਿਆ ਨਹੀਂ। ਇੱਕ ਪਾਸੇ ਤਾਂ ਉਹ ਜਾ ਕੇ ਤਾਂ ਉਹਨਾਂ ਦੇ ਨਾਲ ਕੰਮ ਚੱਲਦਾ ਸੀਗਾ, ਇੱਕ ਕਰਦੇ ਸੀ ਉੱਧਰ ਕਿਸਾਨਾਂ ਨੂੰ ਆਣ ਕੇ ਵਰਗ ਲਾਉਂਦੇ ਸੀ,
ਅਸੀਂ ਤੁਹਾਡੇ ਨਾਲ ਆ ਅਸੀਂ ਤੁਹਾਡੇ ਨਾਲ ਇਹ ਆਰਡੀਨੈਂਸ ਜਿਹੜੇ ਆ ਇਹ ਖਤਮ ਕਰਾਵਾਂਗੇ ਇਹ ਦੋ ਨੀਤੀ ਚੱਲ ਰਹੇ ਆ ਅੱਜ ਨਹੀਂ ਇਹ ਪਹਿਲਾਂ ਤੋਂ ਜੋ ਬਾਦਲ ਸਾਹਿਬ ਪਹਿਲਾਂ ਤੋਂ ਇਸ ਪਾਸੇ ਆਏ ਨਾ ਇਹ ਇੱਕ ਐਸੇ ਏਜੰਡੇ ਨੂੰ ਲੈ ਕੇ ਤੁਰੇ ਸੀਗੇ ਵੀ ਸਾਡਾ ਜਿਹੜਾ ਰਾਜ ਆ ਇਹ ਰਾਜ ਕਿਤੇ ਖੁਸ ਨਾ ਜਾਵੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਜਿਸ ਜਨਤਾ ਦੇ ਉੱਤੇ ਰਾਜ ਕਰਨਾ ਹੈ ਅਗਰ ਅਸੀਂ ਜਨਤਾ ਦੇ ਨਾਲ ਵਿਗਾੜ ਲਈ ਜਾਂ ਜਨਤਾ ਨੂੰ ਅਸੀਂ ਕਿਸੇ ਕਿਸਮ ਦਾ ਕੋਈ ਇਹੋ ਜਿਹੀ ਤਕਲੀਫ ਦਿੱਤੀ ਤੇ ਅਸੀਂ ਰਾਜ ਕਿਹਦੇ ਤੇ ਕਰਨਾ ਹੁਣ ਇਹਨਾਂ ਨੇ ਇਹ ਦੋਗਲੀ ਨੀਤੀ ਕਰਕੇ ਜਿਹੜਾ ਇਹਨਾਂ ਨੂੰ ਆਹ ਦੇਣਾ ਪਿਆ ਅਸਤੀਫਾ ਦੇਣਾ ਪਿਆ ਇਹ ਵੀ ਇੱਕ ਜਦੋਂ ਕਿਸਾਨਾਂ ਨੇ ਧੌਣ ਤੇ ਗੋਡਾ ਰੱਖਿਆ ਨਾ ਤੇ ਫਿਰ ਹੀ ਇਹਨਾਂ ਨੇ ਅਸਤੀਫਾ ਐਵੇਂ ਨਹੀਂ ਅਸਤੀਫਾ ਦਿੱਤਾ ਇਹ ਅਸਤੀਫਾ ਇਹਨਾਂ ਨੇ ਕੋਈ ਸੌਖੇ ਭਾਰ ਹੀ ਨਹੀਂ ਦਿੱਤਾ ਇਹ ਅਸਤੀਫਾ ਵੀ ਜਾਂ ਅਸੀਂ ਕਿਸਾਨਾਂ ਦੇ ਹਿੱਤ ਦੇ ਵਿੱਚ ਦਿੱਤਾ ਨਹੀਂ ਇਹਨਾਂ ਦੇ ਜਦੋਂ ਗੋਡੇ ਤੇ ਗੋਡਾ ਰੱਖਿਆ ਗਿਆ ਨਾ ਧੌਣ ਤੇ ਇਹਨਾਂ ਨੂੰ ਹੁਣ ਪਤਾ ਲੱਗ ਗਿਆ ਵੀ ਅਸੀਂ ਪਿਛਲੇ ਇਲੈਕਸ਼ਨ ਦੇ ਵਿੱਚ ਵੀ ਖਤਮ ਹੋ ਗਏ ਸੀ ਹੁਣ ਜਮਾਂ ਖਤਮ ਹੋ ਜਾਣਗੇ ਬਿਲਕੁਲ ਤੇ ਤਾਂ ਹੀ ਅਸਤੀਫਾ ਦਿੱਤਾ ਇਹਨਾਂ ਨੇ ਇਹਨਾਂ ਅਸਤੀਫਾ ਦਾ ਮਸਲਾ ਹੀ ਇਹੋ ਸੀਗਾ ਬਾਕੀ ਜੇ ਇਹਨਾਂ ਨੇ ਪਹਿਲੇ ਦਿਨ ਤੋਂ ਹੀ ਇਹਨਾਂ ਨੇ ਪੰਜਾਬ ਨੂੰ ਤਾਂ ਮਾਰ ਦਿੱਤੇ ਆ ਜੀ ਪੰਜਾਬ ਦੇ ਹੱਕਾਂ ਦੇ ਵਿੱਚ ਕਿਹੜੀ ਗੱਲ ਕੀਤੀ ਇਹਨਾਂ ਨੇ ਕਿਸਾਨਾਂ ਨੂੰ ਕੀ ਦਿੱਤਾ ਇਹਨਾਂ ਨੇ ਅੱਜ ਤੱਕ ਨਸ਼ਾ ਬੇਰੁਜ਼ਗਾਰੀ ਤੇ ਕੰਗਾਲੀ ਕੀ ਦਿੱਤਾ ਇਹਨਾਂ ਨੇ ਉਹੋ ਹੀ ਕੰਮ ਹੁਣ ਕੈਪਟਨ ਸਾਹਿਬ ਕਰ ਰਹੇ ਆ ਇਹ ਉਦੋਂ ਵੱਧ ਕਰ ਰਹੇ ਉਹਨਾਂ ਨਾਲ ਕਿਸਾਨਾਂ ਦੇ ਨਾਲ ਇਕੱਲੇ ਕਿਸਾਨਾਂ ਦੇ ਨਾਲ ਨਹੀਂ ਹਰੇਕ ਦੇ ਨਾਲ ਹੀ ਆਏ ਕੁੱਲ ਇਨਸਾਨ ਨਾਲ ਆ ਮਜ਼ਦੂਰ ਪਾਰਟੀ ਜੋ ਆ ਜੋ ਕਿਸਾਨ ਆ ਜੋ ਰਕਸ਼ੇ ਵਾਲੇ ਰੇਹੜੀਆਂ ਵਾਲੇ ਆ ਜੋ ਦੁਕਾਨਦਾਰ ਆ ਇਹ ਹਰੇਕ ਨਾਲ ਕੋਝਾ ਮਜ਼ਾਕ ਹੋ ਰਿਹਾ ਇਸ ਵੇਲੇ ਹੁਣ ਇਹਨਾਂ ਨੂੰ ਪੁੱਛਣਾ ਪਊਗਾ ਸਾਰੀ ਜਨਤਾ ਨੂੰ ਪੁੱਛਣਾ ਪਊਗਾ ਵੀ ਅਸੀਂ ਜਿੰਨਾ ਚਿਰ ਏਕਤਾ ਅਥਵਾਹ ਕਰਕੇ ਇੱਕ ਮੁੱਠ ਹੋ ਕੇ ਨਹੀਂ ਇਹ ਗੌਰਮੈਂਟ ਨਾਲ ਟੱਕਰ ਲੈਂਦੇ ਉਹਨਾਂ ਚਿਰ ਸਾਡਾ ਬਣਨਾ ਕੋਈ ਨਹੀਂ ਜੇਕਰ ਇੱਥੇ ਵੀ ਹੁਣ ਢਿੱਲੇ ਨਾ ਲਾਲਚ ਦੇ ਲੈਂਦੇ ਹੈਗੇ ਬਹੁਤ ਸਾਰੇ ਬੰਦੇ ਇੱਧਰ ਉੱਧਰ ਵਿਕ ਵੀ ਜਾਂਦੇ ਤੁਹਾਨੂੰ ਪਤਾ ਹੀ ਆ ਇਹ ਸਰਕਾਰ ਦੀ ਪਾਲਿਸੀ ਕੀ ਇੱਕ ਤਾਂ ਇਹਨਾਂ ਨੂੰ ਕਿਸਾਨ ਲੀਡਰਾਂ ਨੂੰ ਆਪਣੇ ਵੱਲ ਕਰਨ ਦੀ ਹੋਏਗੀ ਕਿ ਦੂਸਰਾ ਇਹਨਾਂ ਦੀ ਜਿੰਨੀ ਵੀ ਇਹਨਾਂ ਨੇ ਪੰਜਾਬ ਵਿੱਚੋਂ ਜਾਂ ਜਿਹੜੇ ਇਹਨਾਂ ਦੇ ਕੇਂਦਰੀ ਮੰਤਰੀ ਆ ਉਹ ਪੂਰਾ ਵਿਗਰਸ ਕੰਪੇਨ ਚਲਾ ਰਹੇ ਹੈਗੇ ਆ ਪੰਜਾਬ ਵਿੱਚ ਐਜੂਕੇਟ ਕਰਨ ਦੀ ਇਹ ਪਾਲਿਸੀ ਕਾਮਯਾਬ ਹੋਵੇਗੀ ਕਿ ਨਹੀਂ ਹੋਵੇਗੀ ਅੱਜ ਵੀ ਉਹਨਾਂ ਦੇ ਜਦੋਂ ਇਹ ਮੀਟਿੰਗ ਚੱਲ ਰਹੀ ਸੀ ਸਾਰੇ ਜਿਹੜੇ ਯੂਨੀਅਨ ਲੀਡਰ ਸੀ ਪੰਜਾਬ ਨਾਲ ਉਹ ਵਰਚੁਅਲ ਕਾਨਫਰੰਸ ਕਰ ਰਹੇ ਸੀ ਵੱਖ ਵੱਖ ਗੱਲ ਇਹ ਆ ਭਾਰਤ ਸਾਹਿਬ ਕਿ ਹੁਣ ਜਿਹੜੇ ਕਿਸਾਨ ਨੇ ਜਾਂ ਪੰਜਾਬੀ ਨੇ ਉਹ ਇੰਨੇ ਸਿੱਧੇ ਤੇ ਭੋਲੇ ਨਹੀਂ ਰਹੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੇ ਨਾਲ ਹੁਣ ਤੱਕ ਕੀ ਹੁੰਦਾ ਆ ਰਿਹਾ ਤਾਂ ਹੁਣ ਜੇ ਇਹ ਕਹਿਣਗੇ ਕਿ ਅਸੀਂ ਵਰਚੁਅਲ ਮੀਟਿੰਗ ਕਰ ਲਾਂਗੇ ਤਾਂ ਉਹ ਤਾਂ ਕਹਿੰਦੇ ਅਸੀਂ ਭਾਜਪਾ ਦੇ ਲੋਕਾਂ ਦੇ ਘਰ ਘੇਰੀ ਬੈਠੇ ਹਾਂ ਉਹ ਵਰਚੁਅਲ ਮੀਟਿੰਗ ਸੁਣਨੀ ਆ ਕਿਹਨੇ ਨੇ ਠੀਕ ਹੈ ਨਾ ਤਾਂ ਹਰਿੰਦਰ ਸਿੰਘ ਪੁਰੀ ਆ ਸ਼ਾਇਦ ਉਹ ਆਇਆ ਸੀਗਾ ਤੇ ਉਹ ਪੱਤਰਕਾਰਾਂ ਨਾਲ ਮੀਟਿੰਗ ਕਰਕੇ ਅੰਮ੍ਰਿਤਸਰ ਤੋਂ ਚਲਾ ਗਿਆ ਹਰਬਾ ਵਰਤਣਾ ਖਰੀਦਣ ਦਾ ਇਹ ਵੱਖਰੀ ਗੱਲ ਹੈ ਕਿ ਬਹੁਤ ਸਾਰੀਆਂ ਹੁਣ ਜਥੇਬੰਦੀਆਂ ਇਕੱਠੀਆਂ ਨੇ ਇਕੱਲੀ ਕਹਿ ਰਹੀ ਜਥੇਬੰਦੀ ਹੁੰਦੀ ਤਾਂ ਸ਼ਾਇਦ ਇਹ ਖਰੀਦ ਸਕਦੇ ਸੀ ਹੁਣ ਇਹਨਾਂ ਦੀ ਖਰੀਦਣ ਦੀ ਜਿਹੜੀ ਤਾਕਤ ਹੈ ਉਹ ਵੀ ਇੱਕ ਪਾਸੇ ਰਹਿ ਜਾਣੀ ਹੈ ਇਸ ਵਾਸਤੇ ਖਰੀਦਣ ਦਾ ਵੀ ਹਰਬਾ ਇਹਨਾਂ ਦਾ ਫੇਲ ਹੋ ਜਾਣਾ ਅਗਲੀ ਗੱਲ ਹੈ ਕਿ ਸਿੱਖ ਚਿਹਰਿਆਂ ਨੂੰ ਇਹਨਾਂ ਨੇ ਅੱਗੇ ਕਰਨਾ ਹੁਣ ਇਹ ਸਿੱਖਾਂ ਦੇ ਵਿੱਚੋਂ ਇਹੋ ਜਿਹੇ ਸਿੱਖ ਚਿਹਰੇ ਜਿਹੜੇ ਇਹਨਾਂ ਦੇ ਕੋਲ ਹੈਗੇ ਆ ਆਲਰੇਡੀ ਹੈਗੇ ਆ ਜਿਹੜੇ ਕਿ ਪੰਜਾਬ ਦੇ ਹਿੱਤਾਂ ਨੂੰ ਵੇਚ ਸਕਦੇ ਆ ਆਪਣੀ ਹੋਰ ਵਾਲੇ ਬੰਦੇ ਜਿਹੜੇ ਸਿੱਖ ਚਿਹਰੇ ਜੁਆਇਨ ਕਰ ਸਕਦੇ ਇਹਨਾਂ ਵਿੱਚ ਇਹ ਗੱਲ ਨਾਲ ਸਹਿਮਤ ਜੁਆਇਨ ਕਰ ਵੀ ਸਕਦੇ ਆ ਤੇ ਹੈਗੇ ਵੀ ਆ ਪਹਿਲਾਂ ਉਹ ਸਿੱਖ ਚਿਹਰਿਆਂ ਨੂੰ ਇਹ ਇੱਧਰ ਲਿਆ ਸਕਦੇ ਆ ਜਾਂ ਜਿਵੇਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਕਾਫੀ ਹੈਗੇ ਆ ਦਮਦਮੀ ਟਕਸਾਲ ਵੀ ਇਹਨਾਂ ਦੇ ਹੈਗੀ ਆ ਕਬਜ਼ੇ ਦੇ ਵਿੱਚ ਹੈਗੀ ਆ ਸੋ ਉੱਥੋਂ ਇਹ ਆਪਣੇ ਸਿੱਖ ਚਿਹਰੇ ਲੱਭ ਕੇ ਉਹਨਾਂ ਨੂੰ ਅੱਗੇ ਲਿਆ ਕੇ ਸਾਲਸੀ ਵਾਸਤੇ ਕਿਸਾਨਾਂ ਨੂੰ ਮਜਬੂਰ ਕਰ ਸਕਦੇ ਆ ਕਿ ਅਸੀਂ ਇਹਨਾਂ ਲੋਕਾਂ ਦੇ ਨਾਲ ਗੱਲ ਕਰਾਂਗੇ ਉਹਨਾਂ ਲੋਕਾਂ ਨਾਲ ਗੱਲ ਕਰਕੇ ਹੀ ਇਹ ਫਿਰ ਅੱਗੇ ਉਹਨਾਂ ਨੂੰ ਰਾਜਨੀਤੀ 'ਚ ਲੈ ਕੇ ਆਉਣਗੇ ਇੱਕ ਗੱਲ ਹੋਰ ਦੱਸੋ ਇਹ ਜਿੰਨੀਆਂ ਟ੍ਰੇਡ ਯੂਨੀਅਨ ਹੈਗੇ ਲੀਡਰ ਹੈ ਵਨ ਵੇ ਔਰ ਦੀ ਅਦਰ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਨਾਲ ਇਹਨਾਂ ਦਾ ਉੱਪਰ
ਨਾਤਾ ਹੁੰਦਾ ਹੈਗਾ ਜੀ, ਚਾਹੇ ਕਿਸੇ ਵੀ ਪਾਰਟੀ ਨਾਲ ਹੋਵੇ। ਹਾਂਜੀ, ਜੇ ਬੀਜੇਪੀ ਇਹ ਵੀ ਕਰੇ ਵੀ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ ਗੰਢ ਲਵੇ, ਉਹਨਾਂ ਰਾਹੀਂ ਇਹਨਾਂ ਦੇ ਪ੍ਰੈਸ਼ਰ ਪਾਵੇ ਤਾਂ ਗੰਢ ਸਕਦੀ। ਹਾਂਜੀ, ਗੰਢ ਸਕਦੀ ਹੈ ਕਿਉਂਕਿ ਕੁਰਸੀ ਵਾਸਤੇ ਲੋਕ ਕੁਝ ਵੀ ਕਰ ਸਕਦੇ ਆ। ਹਾਂਜੀ ਹਾਂਜੀ, ਕਿਸੇ ਵੀ ਤਰ੍ਹਾਂ ਦਾ ਹਰਬਾ ਇਹ ਵਰਤਣ ਨੂੰ ਤਿਆਰ ਹੈ, ਕਿਉਂਕਿ ਹੁਣ ਬਾਦਲਾਂ ਨਾਲੋਂ ਪਰੇ ਹੋ ਕੇ ਇਹਨਾਂ ਨੂੰ ਲੱਗਦਾ ਕਿ ਅਸੀਂ 100% ਪੰਜਾਬ ਤੇ ਆਪੋ ਆਪਣੇ ਆਪੇ ਆਪਣੇ ਬਲਬੂਤੇ ਤੇ ਕਬਜ਼ਾ ਕਰਨਾ, ਤਾਂ ਉਹਦੇ ਵਾਸਤੇ ਕੋਈ ਵੀ ਹਰਬਾ ਵਰਤਣ ਨੂੰ ਤਿਆਰ ਹੋਊਗੀ ਪਾਰਟੀ। ਜੇ ਅਕਾਲੀ ਦਲ ਬਾਦਲ ਇਹਨਾਂ ਨੇ ਹਾਲਾਂ ਬੀਜੇਪੀ ਨੇ ਅਨਾਊਂਸ ਕੀਤਾ ਵੀ ਅਸੀਂ 117 ਸੀਟਾਂ ਤੇ ਖੜੇ ਹੋਣਾ, ਖੜੇ ਤਾਂ ਜਿੰਨੇ ਮਰਜ਼ੀ ਹੋ ਜਾਣ, ਗੱਲ ਤਾਂ ਜਿੱਤਣ ਦੀ ਆ। ਇਹਨਾਂ ਦੇ ਸ਼ਹਿਰਾਂ ਵਿੱਚ ਜਿਹੜਾ ਲਿਮਿਟਡ ਜਿਹਾ ਵੋਟ ਬੈਂਕ ਹੈਗਾ, ਹਾਂਜੀ ਲਿਮਿਟਡ, ਅਕਾਲੀ ਇਹਨਾਂ ਨਾਲ ਦੁਬਾਰਾ ਸਮਝੌਤਾ ਵੀ ਕਰ ਸਕਦੇ ਹੈਗੇ ਕੁਛ ਇਦਾਂ ਕਰ ਸਕਦੇ ਜੀ। ਤਾਂ ਹੀ ਤਾਂ ਮੈਂ ਕਿਹਾ ਕਿ ਪਤੀ ਦੀ ਖੁਸ਼ਨੂਦੀ ਹਾਸਲ ਕਰਨ ਵਾਸਤੇ ਕੁਝ ਹੱਥ ਕੰਡੇ ਵਰਤ ਰਹੇ ਆ, ਇਸੇ ਕਰਕੇ ਮੈਂ ਗੱਲ ਕੀਤੀ ਹੈ। ਸੋ ਇਹ ਜਿਹੜੀ ਚੀਜ਼ ਹੈਗੀ ਇਹ ਵੀ ਹੋ ਸਕਦੀ ਹੈ, ਕੋਈ ਵੱਡੀ ਗੱਲ ਨਹੀਂ ਹੈ, ਵੱਡੀ ਗੱਲ ਨਹੀਂ। ਅੱਛਾ ਬਾਪੂ ਜੀ, ਹੁਣ ਤੁਸੀਂ ਦੱਸੋ ਇਹ ਕੈਪਟਨ ਅਮਰਿੰਦਰ ਸਿੰਘ ਜੀ ਦੀ ਕੀ ਭੂਮਿਕਾ ਰਹੀ ਆ ਇਸ ਕਿਸਾਨ ਦੇ ਸੰਘਰਸ਼ ਵਿੱਚ? ਤੁਸੀਂ ਉਹਨਾਂ ਦੇ ਕੰਮਕਾਰ ਤੋਂ ਸੰਤੁਸ਼ਟ ਹੋ ਜੋ ਕੁਛ ਉਹਨਾਂ ਨੇ ਕਿਸਾਨਾਂ ਲਈ ਕੀਤਾ ਜਾਂ ਨਹੀਂ? ਦੇਖੋ ਜੀ, ਕੈਪਟਨ ਨੇ ਜੋ ਕੁਛ ਕੀਤਾ ਨਾ, ਜੋ ਕੈਪਟਨ ਕਰ ਰਿਹਾ ਕਿਸਾਨਾਂ ਦੇ ਹਿੱਤ ਵਿੱਚ ਤਾਂ ਕੋਈ ਗੱਲ ਨਹੀਂ ਕਰ ਰਿਹਾ। ਇਹਦੇ ਪੱਲੇ ਦਾ ਝੂਠ ਆ, ਹਰੇਕ ਗੱਲ ਹਰੇਕ ਗੱਲ ਤੇ ਝੂਠ ਮਾਰਨਾ। ਮੈਂ ਵੇਖਦਾ ਸਵੇਰੇ ਕੁਛ ਝੂਠ ਮਾਰਦਾ, ਦੁਪਹਿਰੇ ਕੁਛ ਮਾਰਦਾ, ਸ਼ਾਮ ਨੂੰ ਕੁਛ ਕਰਦਾ ਹੈ। ਜਦੋਂ ਰਾਜਾ ਜਿਹੜਾ ਹੈ, ਜਿਹੜਾ ਜਨਤਾ ਦਾ ਰਾਜਾ ਹੁੰਦਾ ਨਾ, ਜਦੋਂ ਉਹ ਝੂਠ ਮਾਰਨ ਲੱਗ ਪਏ ਤੇ ਜਨਤਾ ਨੂੰ ਖਰਾਬ ਕਰਨ ਲੱਗ ਪਏ, ਤੇ ਸਮਝੋ ਵੀ ਉਹ ਰਾਜ ਤੋਂ ਫਿਰ ਰਾਜ ਦੇ ਹੱਕਦਾਰ ਨਹੀਂ ਹੁੰਦਾ। ਉਹਨੂੰ ਚਾਹੀਦਾ ਕਿ ਉਹ ਅਸਤੀਫਾ ਦੇ ਕੇ ਪਾਸੇ ਹੋ ਜਾਏ, ਜੇ ਉਹਨੇ ਆਪਦੀ ਗਾਂ ਵਾਸਤੇ ਇੱਜ਼ਤ ਬਰਕਰਾਰ ਰੱਖਣੀ। ਤਾਂ ਹੁਣ ਨੌਜਵਾਨ ਜਿਹੜੀ ਆ, ਨੌਜਵਾਨ ਜਾਗ ਉੱਠੀ ਆ, ਨੌਜਵਾਨ ਸਾਰੇ ਜਾਗ ਉੱਠੇ ਆ। ਹੁਣ ਨੌਜਵਾਨਾਂ ਨੂੰ ਪਤਾ ਲੱਗ ਗਿਆ ਇਸ ਗੱਲ ਦਾ, ਹੁਣ ਨੌਜਵਾਨ ਜਿਹੜੇ ਉਹ ਪਿਛਾਂਹ ਨਹੀਂ ਹਟਣ ਵਾਲੇ। ਕਿਉਂ? ਉਹ ਹੁਣ ਜਿਹੜਾ ਤੀਜਾ ਜਿਹੜਾ ਆਹ ਹੁਣ ਚੱਲ ਰਿਹਾ ਮੌਕਾ, ਇਹ ਮੈਂ ਆਪਦੀ ਜ਼ਿੰਦਗੀ ਦਾ ਤੀਜਾ ਇਹ ਵੇਖਿਆ, ਤੀਜੀ ਵਾਰ ਇਹ ਕੰਮ ਚੱਲਦਾ ਵੇਖਿਆ। ਪਹਿਲਾਂ ਜਦੋਂ ਇਹ ਪਾਕਿਸਤਾਨ ਤੇ ਹਿੰਦੁਸਤਾਨ ਤੋਂ ਪਹਿਲਾਂ ਜਦੋਂ ਕੰਮ ਚੱਲਿਆ ਸੀ, ਉਦੋਂ ਵੀ ਇਹ ਧਰਨੇ ਚੱਲੇ, ਸਾਰਾ ਕੁਛ ਚੱਲਿਆ ਸੀ, ਉਦੋਂ ਵੀ ਬਜ਼ੁਰਗਾਂ ਨੇ ਅੱਗੇ ਲੱਗ ਕੇ ਕੀਤਾ ਸੀ। ਪਰ ਜਦੋਂ ਨੌਜਵਾਨ ਪੀੜ੍ਹੀ ਉੱਠੀ, ਉਹਨਾਂ ਨੇ ਵਾਗਡੋਰ ਆਪਦੇ ਹੱਥ 'ਚ ਲੈ ਲਈ, ਤੇ ਉਹਨਾਂ ਨੇ ਦਿਨ ਨਹੀਂ ਪੈਣ ਦਿੱਤੇ ਸੀਗੇ। ਇਹ ਬਹੁਤ ਚਿਰ ਕਈ ਸਾਲ ਮੋਰਚਾ ਚੱਲਿਆ ਸੀ, ਤੇ ਜਿਹਦੇ ਜਵਾਨਾਂ ਦੇ ਹੱਥ ਵਿੱਚ, ਨੌਜਵਾਨਾਂ ਦੇ ਹੱਥ 'ਚ ਵਾਗਡੋਰ ਆ ਗਈ ਸੀ ਨਾ ਇਸ ਮੋਰਚੇ ਦੀ, ਤੇ ਉਹਨਾਂ ਨੇ ਮਹੀਨੇ ਵੀ ਨਹੀਂ ਪੈਣ ਦਿੱਤੇ ਸੀਗੇ, ਤੇ ਹੱਥ ਖੜੇ ਕਰਾਤੇ ਸੀ ਅੰਗਰੇਜ਼ਾਂ ਦੇ। ਹੁਣ ਇਹ ਕਹਿਣਾ ਵੀ ਜਿੰਨੇ ਸਾਡੇ ਆ ਇਸ ਵੇਲੇ ਵੱਡੇ ਲੀਡਰ ਬਣਦੇ ਆਪਦੇ ਆਪ ਨੂੰ ਕਿਸਾਨ ਯੂਨੀਅਨ ਦੇ, ਜਿੰਨੇ ਸਾਰੇ ਵੇ ਨਾ, ਇਹਨਾਂ ਨੂੰ ਚਾਹੀਦਾ ਕਿ ਜਵਾਨਾਂ ਨੂੰ ਹੁਣ ਅੱਗੇ ਲਾਉਣ, ਜਵਾਨਾਂ ਦੇ ਹੱਥ ਵਾਗਡੋਰ ਦੇਣ, ਇਹਨਾਂ ਨੂੰ ਹਰੇਕ ਗੱਲ ਦੇ ਵਿੱਚ ਅੱਗੇ ਰੱਖਣ, ਅੱਗੇ ਰੱਖ ਕੇ, ਤੇ ਇਹਨਾਂ ਤੋਂ ਜੋ ਕੰਮ ਹੁਣ ਕਰਨਾ ਇਹਨਾਂ ਨੇ ਜਵਾਨਾਂ ਨੇ ਕਰਨਾ, ਨੌਜਵਾਨਾਂ ਨੇ ਕਰਨਾ। ਨੌਜਵਾਨੀ ਪੀੜ੍ਹੀ ਨੂੰ ਇਹ ਹੁਣ ਗਾਹ ਆਪ ਨਾ ਇਹ ਮੋਢਾ ਦੇਣ, ਹੁਣ ਉਹਨਾਂ ਨੂੰ ਮੋਢਾ ਦੇਣ ਵਾਸਤੇ ਅੱਗੇ ਲਾਉਣ। ਦੇਖੋ ਜੀ, ਜਿਹੜੇ ਪੁਰਾਣੇ ਲੀਡਰ ਆ ਨਾ ਕਿਸਾਨ ਦੇ ਆ, ਜਿਸਮੇ ਲੱਖੋਵਾਲ ਵਹਿਕੀ ਗਿਆ, ਲੱਖੋਵਾਲ ਹੁਣ ਵਹਿਕੀ ਗਿਆ ਨਾ, ਤਾਂ ਆਪਾਂ ਨੂੰ ਪਤਾ ਇਸ ਤਰ੍ਹਾਂ ਇਹ ਵੀ ਵੇਖ ਸਕਦੇ ਆ, ਵੇਖ ਸਕਦੇ ਆ ਇਹ ਪੁਰਾਣੇ ਆ, ਇਹਨਾਂ ਨੂੰ ਪੈਸੇ ਦਾ ਲਾਲਚ ਆ। ਜਿਹੜੇ ਨੌਜਵਾਨ ਪੀੜ੍ਹੀ ਆ, ਉਹਨਾਂ ਦਾ ਨਵਾਂ ਖੂਨ ਆ, ਉਹਨਾਂ ਨੂੰ ਗਾਂ ਆਪਦਾ ਪੰਜਾਬ ਬਚਾਉਣ ਦੀ ਜ਼ਰੂਰਤ ਆ। ਉਹਨਾਂ ਨੇ ਆਪਦਾ ਪੰਜਾਬ ਬਚਾਉਣ ਵਾਸਤੇ ਕੋਸ਼ਿਸ਼ ਕਰਨੀ ਹੈ ਵੀ ਸਾਡੇ ਪੰਜਾਬ ਨੂੰ ਖੂਨ ਬਚਾਇਆ ਜਾਵੇ। ਇਹ ਇਸ ਕਰਕੇ ਹੁਣ ਮੈਂ ਇਹੋ ਹੀ ਚਾਹੁੰਦਾ ਵੀ ਜੇਕਰ ਇਹ ਨੌਜਵਾਨਾਂ ਦੇ ਹੱਥ ਵਾਗਡੋਰ ਦਿੱਤੀ ਜਾਵੇ, ਨੌਜਵਾਨਾਂ ਨੂੰ ਅੱਗੇ ਲਾਇਆ ਜਾਵੇ, ਤੇ ਆਪ ਮਗਰ ਹੋ ਕੇ ਉਹਨਾਂ ਦੀ ਸਪੋਰਟ ਕਰਨ, ਹਰ ਵਕਤ ਉਹਨਾਂ ਦੇ ਮੋਢਿਆਂ 'ਤੇ ਰਹਿਣ, ਉਹਨਾਂ ਦੇ ਨਾਲ ਸਪੋਰਟ ਕਰਨ, ਅਤੇ ਮੈਂ ਕਹਿ ਸਕਦਾ ਵੀ ਇਹ ਮੋਰਚਾ ਅਸੀਂ 100% ਅਸੀਂ ਜਿੱਤਾਂਗੇ, 100% ਅਸੀਂ ਇਸ ਨੂੰ ਇਸ 'ਤੇ ਕਾਮਯਾਬ ਹੋਵਾਂਗੇ। ਅਸੀਂ ਸਰਕਾਰ ਜਿਹੜੀ ਆ, ਪੰਜਾਬ ਲਈ ਅਕਾਲੀ ਸਰਕਾਰ ਜ਼ਿਆਦਾ ਵਧੀਆ ਕਿ ਕਾਂਗਰਸ, ਜਾਂ ਕੋਈ ਹੁਣ ਜਿਹੜੀ ਅਗਲੀ ਕੋਈ ਹੋਰ ਸਰਕਾਰ ਚਾਹੁੰਦੇ, ਕਿੱਦਾਂ ਦੀ ਸਰਕਾਰ ਚਾਹੁੰਦੇ ਪੰਜਾਬ ਦੀ? ਕਾਂਗਰਸ ਨੂੰ ਵੀ ਅਸੀਂ ਵੇਖ ਲਿਆ। ਅੱਛਾ, ਕਾਂਗਰਸ ਨੇ ਵੀ ਸਾਡਾ ਕੱਖ ਨਹੀਂ ਕੀਤਾ, ਹੁਣ ਤਾਂ ਪੁੰਜੇ ਹੀ ਲਾਈ ਤੁਰ ਆਏ ਆ।
ਉਹ ਬਾਦਲ ਸੀ ਬਾਦਲਾਂ ਤੇ ਪਤਾ ਹੀ ਆ ਵੀ ਜਵਾਨ ਜਿੰਨੇ ਸੀ ਸਾਡੇ ਕੁਛ ਜਵਾਨੀ ਨਸ਼ਿਆਂ ਚ ਮਾਰਤੀ ਕੁਛ ਉਸ ਤਰ੍ਹਾਂ ਕਿਸਾਨੀ ਦੀ ਮਾਰਤੀ ਆ ਇਹਨਾਂ ਨੇ ਇਹਨਾਂ ਨੇ ਸਾਡਾ ਅੱਜ ਤਾਈਂ ਗੁਜ਼ਾਰਿਆ ਕੀ ਹੈ ਬਾਦਲਾਂ ਨੇ ਬਾਦਲਾਂ ਨੇ ਪੰਜਾਬ ਦਾ ਪੱਠਾ ਪਾਇਆ ਨਾ ਇਹ ਹੋਰ ਕਿਸੇ ਗੌਰਮੈਂਟ ਦੇ ਵਿੱਚ ਇਹ ਕੰਮ ਨਹੀਂ ਸੀ ਹੋਇਆ ਅੰਗਰੇਜ਼ਾਂ ਨੂੰ ਅਸੀਂ ਆਲੇ ਸੀ ਮਾੜਾ ਸੀ ਪਰ ਉਹਦਾ ਇਨਸਾਫ਼ ਮਿਲਦਾ ਸੀ ਹੁਣ ਕੋਈ ਇਨਸਾਫ਼ ਨਹੀਂ ਮਿਲ ਰਿਹਾ ਕਿਸੇ ਗਰੀਬ ਨੂੰ ਵੀ ਕਿਸੇ ਇਨਸਾਨ ਨੂੰ ਨਹੀਂ ਇਨਸਾਫ਼ ਮਿਲ ਰਿਹਾ ਹੁਣ ਬਾਦਲਾਂ ਦੇ ਟਾਈਮ 'ਚ ਤੁਸੀਂ ਵੇਖਿਆ ਹੀ ਆ ਵੀ ਜਿਹੜੇ ਗੁਰੂ ਸਾਹਿਬ ਦੀਆਂ ਬੇਅਬਦੀਆਂ ਹੋਈਆਂ ਕਿਹਨਾਂ ਨੇ ਕਰਾਈਆਂ ਹੋਈਆਂ ਕੌਣ ਕਰਾਉਣ ਵਾਲੇ ਜੇ ਸਹੀ ਹੁੰਦੇ ਬਾਦਲ ਚੰਗੇ ਹੁੰਦੇ ਜਦੋਂ ਉਹਨਾਂ ਨੇ ਪੋਸਟਰ ਲਾ ਦੇ ਸੀਗੇ ਪਿੰਡਾਂ ਦੇ ਵਿੱਚ ਵੀ ਅਸੀਂ ਤੁਹਾਡੇ ਭਰੋ ਨੂੰ ਚੱਕ ਲੈ ਚੱਲੇ ਹਾਂ ਤੇ ਆਪਦੇ ਚਾਹ ਲਓ ਜੇ ਬਸ ਇਹਦਾ ਕੀ ਗੱਲ ਬਾਦਲ ਉਦੋਂ ਗੱਦੀ ਤੇ ਬੈਠੇ ਸੀ ਬਾਦਲ ਸੰਭਾਲ ਨੀ ਸਕਦੇ ਸੀ ਸਾਰਾ ਕੁਛ ਕਰ ਸਕਦੇ ਨਹੀਂ ਇਹਨਾਂ ਦਾ ਹੱਥ ਨਾਲ ਸੀ ਉਹਨਾਂ ਦਾ ਇਸ ਕੰਮ ਤੇ ਕਰਾਉਣ ਦੇ ਵਿੱਚ ਉਹਨਾਂ ਦਾ ਬਾਦਲਾਂ ਦਾ ਹੱਥ ਨਾਲ ਸੀ ਇਹ ਖੁਦ ਕੰਮ ਹੀ ਬਾਦਲਾਂ ਨੇ ਕਰਾਇਆ ਇਹ ਉਹਨਾਂ ਦੀ ਭਾਵਨਾ ਨਹੀਂ ਸੀਗੀ ਪ੍ਰੇਮੀਆਂ ਦੇ ਵੀ ਅਸੀਂ ਇੱਥੋਂ ਤੱਕ ਪਹੁੰਚ ਗਏ ਜੇ ਬਾਦਲਾਂ ਦਾ ਨਾ ਹੱਥ ਹੁੰਦਾ ਤਾਂ ਇਹ ਸਾਡਾ ਕਿੱਥੋਂ ਸਵਾਰ ਦੇਣਗੇ ਸਵਾਲ ਹੋਰ ਦੱਸੋ ਠੱਪ ਨੀ ਹੋ ਜਾਂਦੇ ਓਨੀ ਦੇਰ ਤੱਕ ਜਾਂ ਜਿਹੜੇ ਕਾਰਪੋਰੇਟ ਕਰਾਣੇ ਆ ਉਹਨਾਂ ਦੀ ਬਾਂਹ ਪੂਰੀ ਤਰ੍ਹਾਂ ਮਰੋੜੀ ਨੀ ਜਾਂਦੀ ਕਿਉਂਕਿ ਕਾਰਪੋਰੇਟ ਕਰਾਣਾ ਦੀ ਬਾਂਹ ਮਰੋੜੀ ਜਾਊਗੀ ਤਾਂ ਉਹ ਦਬਾਅ ਪਾਉਣਗੇ ਮੋਦੀ ਤੇ ਵੀ ਕੁਛ ਕਰ ਓਨੀ ਦੇਰ ਤੱਕ ਕੁਛ ਵੀ ਹੋਣਾ ਮੁਸ਼ਕਲ ਹੈ ਖਾਸ ਕਰਕੇ ਜਦੋਂ ਕਾਨੂੰਨ ਬਣ ਚੁੱਕੇ ਆ ਇਹ ਇਹਨਾਂ ਕਾਨੂੰਨਾਂ ਨੂੰ ਵਾਪਸ ਕਰਨਾ ਬਹੁਤ ਜ਼ਿਆਦਾ ਲੰਬੇ ਸੰਘਰਸ਼ ਦੀ ਲੋੜ ਪੈਣੀ ਆ ਹੁਣ ਤੇ ਇਸ ਕਰਕੇ ਸਟ੍ਰੈਟੇਜੀ ਜਿਹੜੀ ਹੈ ਉਹ ਬਹੁਤ ਜ਼ਬਰਦਸਤ ਬਣਾਉਣੀ ਪਊਗੀ ਕਿਸਾਨਾਂ ਨੂੰ ਤਾਂ ਉਹ ਇਸ ਨੂੰ ਹੱਲ ਕਰ ਸਕਣਗੇ ਨਹੀਂ ਤਾਂ ਔਖਾ ਹੈ ਇਹ ਜਿਹੜੀ ਕੈਪਟਨ ਅਮਰਿੰਦਰ ਜਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਜਾਂ ਅੱਲਾ ਇਹਨਾਂ ਨੇ ਕੇਜਰੀਵਾਲ ਨੇ ਵੀ ਬੜੀ ਅੱਛੀ ਰੈਲੀ ਉੱਥੇ ਕੀਤੀ ਸੀ ਦਿੱਲੀ ਇਹਨਾਂ ਪੋਲੀਟੀਕਲ ਪਾਰਟੀਆਂ ਵੱਲੋਂ ਜੇ ਪ੍ਰੈਸ਼ਰ ਜਾਵੇ ਉਹ ਵੀ ਇਫੈਕਟਿਵ ਰਹੇਗਾ ਹੋ ਸਕਦਾ ਪਰ ਪੋਲੀਟੀਕਲ ਪਾਰਟੀਆਂ ਸਿਰਫ ਆਪਣੇ ਵੋਟ ਬੈਂਕ ਨੂੰ ਸਾਹਮਣੇ ਰੱਖ ਕੇ ਆਪਣੀ ਰਾਜਨੀਤੀ ਚਮਕਾਉਣ ਤੇ ਲੱਗੀਆਂ ਹੋਈਆਂ ਕਿਸਾਨਾਂ ਦੇ ਹੱਕ ਦੇ ਵਿੱਚ ਅਜੇ ਉਹਨਾਂ ਦੀ ਸਿਰਫ ਦਮਗਜ਼ੇ ਨੇ ਅਮਲੀ ਰੂਪ ਦੇ ਵਿੱਚ ਅਸੀਂ ਕੁਛ ਨਹੀਂ ਦੇਖ ਰਹੇ ਜਿੰਨਾ ਚਿਰ ਅਮਲੀ ਰੂਪ ਦੇ ਵਿੱਚ ਸਾਰੇ ਇਕਜੁੱਟ ਹੋ ਕੇ ਨਹੀਂ ਲੱਗਣਗੇ ਇਹ ਉਹਨਾਂ ਚਿਰ ਕੁਛ ਦਬਾਅ ਇਹ ਨਹੀਂ ਪਾ ਸਕਦੇ ਇਹਨਾਂ ਨੇ ਸਰਕਾਰ ਨੂੰ ਤਾਂ ਕੁਛ ਕਿਹਾ ਹੀ ਨਹੀਂ ਅਜੇ ਉਹਨਾਂ ਨੂੰ ਤਾਂ ਹੁਣ ਕੈਪਟਨ ਨੂੰ ਆਪਾਂ ਕਹਿੰਦੇ ਹਾਂ ਕਿ ਉਹ ਮਤਾ ਪਾਸ ਕਰੇ ਇਹਨਾਂ ਕਾਨੂੰਨਾਂ ਦੇ ਰੱਦ ਕਰਾਉਣ ਦਾ ਉਹ ਕੋਵਿਡ-19 ਦਾ ਬਹਾਨਾ ਲਾ ਕੇ ਬਹਿ ਗਿਆ ਸੋ ਇਹ ਜਿਹੜੇ ਲੋਕ ਹੈਗੇ ਨੇ ਇਹ ਸਿਰਫ ਆਪਣੀ ਰਾਜਨੀਤੀ ਚਮਕਾਉਣ ਲੱਗੇ ਹੋਏ ਨੇ ਲੋਕ ਹਿੱਤਾਂ ਦੀ ਜਾਂ ਕਿਸਾਨ ਹਿੱਤਾਂ ਦੀ ਕੋਈ ਗੱਲ ਨਹੀਂ ਕਰ ਰਿਹਾ ਇਹ ਹੁਣ ਜਿਵੇਂ ਢੀਂਡਸਾ ਸਾਹਿਬ ਆ ਉਹ ਵੀ ਬ੍ਰੇਕਵੇ ਅਕਾਲੀ ਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਡੈਮੋਕਰੈਟਿਕ ਬਣਾਇਆ ਇਹਨਾਂ ਦਾ ਵੀ ਉੱਪਰ ਤਾਲਮੇਲ ਠੀਕ ਹੈਗਾ ਆਪਣੇ ਬੀਜੇਪੀ ਹਾਈਕਮਾਨ ਨਾਲ ਤੇ ਜੇ ਬੀਜੇਪੀ ਇਹਨਾਂ ਨੂੰ ਰੋਪ ਕਰੇ ਮਤਲਬ ਇਹਨਾਂ ਨੂੰ ਅੱਗੇ ਲਿਆਵੇ ਇਹਨਾਂ ਰਾਹੀਂ ਕੋਈ ਸਮਝੌਤਾ ਕਰੇ ਤੇ ਇਹ ਕੀ ਇੱਦਾਂ ਪੋਸੀਬਿਲਿਟੀ ਹੋ ਸਕਦੀ ਕੋਈ ਨਾ ਕੋਈ ਭਾਰਤ ਸਾਹਿਬ ਜੇ ਸਮਝਿਆ ਜਾਵੇ ਨਾ ਗੌਰ ਨਾਲ ਦੇਖਿਆ ਜਾਵੇ ਤਾਂ ਜਿਹੜੇ ਢੀਂਡਸੇ ਆ ਉਹ ਬਾਦਲਾਂ ਨਾਲੋਂ ਵੀ ਖਤਰਨਾਕ ਦੱਸੇ ਜਾ ਰਹੇ ਆ ਉਹ ਕਿਵੇਂ ਕਿਉਂਕਿ ਇਹਨਾਂ ਦੀ ਜਿਹੜੀ ਨੀਤੀ ਆ ਉਹ ਬਾਦਲਾਂ ਵਾਲੀ ਹੋਈ ਆ ਠੀਕ ਹੈ ਨਾ ਸੋ ਆਪਣੇ ਆਪ ਨੂੰ ਐਸਟੈਬਲਿਸ਼ ਕਰਨਾ ਪੁਸ਼ਤਾਂ ਤੱਕ ਅਸੀਂ ਆਪਣੇ ਆਪ ਨੂੰ ਸਾਬਤ ਸਬੂਤ ਰੱਖ ਕੇ ਆਪਣੀਆਂ ਪੁਸ਼ਤਾਂ ਨੂੰ ਰਜਾਉਣਾ ਆਪਣੀਆਂ ਤਜੋਰੀਆਂ ਭਰਨੀਆਂ ਉਸ ਹੁਣ ਦੇਖੋ ਨਾ ਢੀਂਡਸੇ ਹੋਰੀ ਕਦੋਂ ਬਾਹਰ ਆਏ ਉਸ ਵੇਲੇ ਜਦੋਂ ਦੇਖਿਆ ਵੀ ਹੁਣ ਸੁਖਬੀਰ ਸਾਨੂੰ ਪੱਠੇ ਨਹੀਂ ਪਾ ਰਿਹਾ ਜਦੋਂ ਇਹਨਾਂ ਦੀ ਆਪਣੀ ਜਿਹੜੀ ਮਲਾਈ ਖਾਣ ਦੀ ਸੀਗੀ ਸਾਰੀ ਕੋਸ਼ਿਸ਼ ਉਹ ਖਤਮ ਹੋ ਗਈ ਫੇਰ ਇਹ ਉਹਨਾਂ ਨੂੰ ਲੱਤ ਮਾਰ ਕੇ ਅੱਗੇ ਆਏ ਆ ਤਾਂ ਇਸ ਕਰਕੇ ਅਸੀਂ ਇਹਨਾਂ ਤੋਂ ਕਿਵੇਂ ਆਸ ਕਰ ਸਕਦੇ ਹਾਂ ਇਹ ਉਦੋਂ ਕਿਉਂ ਨਾ ਬੋਲੇ ਜਦੋਂ ਇਹ ਚੀਜ਼ਾਂ ਹੋ ਰਹੀਆਂ ਸੀ ਜਦੋਂ ਇਹ ਘਪਲੇ ਹੋ ਰਹੇ ਸੀ ਜਦੋਂ ਇੰਨਾ ਸਾਰਾ ਕੁਛ ਪੰਜਾਬ ਨੂੰ ਲੁੱਟਿਆ ਪੱਟਿਆ ਜਾ ਰਿਹਾ ਸੀ ਪੰਜਾਬ ਦੇ ਲੋਕਾਂ ਨਾਲ ਧੋਖੇ ਹੋ ਰਹੇ ਸੀ ਉਦੋਂ ਨੇ ਕਿਵੇਂ ਵਿੱਚ ਬੈਠੇ ਮਲਾਈ ਖਾ ਰਹੇ ਸੀ ਉਦੋਂ ਉਹਦੇ ਬਾਹਰ ਵੀ ਆਹ ਕੁਛ ਹੋ ਰਿਹਾ ਭਰਾਵੋ ਅਸੀਂ ਅਸਤੀਫਾ ਦਿੰਨੇ ਆ ਅਸੀਂ ਛੱਡ ਕੇ ਆ ਗਏ ਹੁਣ ਤੁਸੀਂ ਦੇਖੋ ਕੀ ਹੋਣ ਇਹ ਉਦੋਂ ਤੱਕ ਤਾਂ ਬੈਠੇ ਰਹੇ ਚੁੱਪ ਕਰਕੇ ਜਦੋਂ ਉਦੋਂ ਕਿਉਂਕਿ ਮਲਾਈਆਂ ਮਿਲਦੀਆਂ ਸੀ ਇਸ ਕਰਕੇ ਚੁੱਪ ਬੈਠੇ ਸੀ ਜਦੋਂ ਮਲਾਈਆਂ ਮਿਲਣੀਆਂ ਖਤਮ ਹੋ ਗਈਆਂ ਦੇਖਿਆ ਵੀ ਲੋਕ ਹੁਣ ਬਹੁਤ ਵਿਰੁੱਧ ਹੈ ਫਿਰ ਇਹਨਾਂ ਨੇ ਬਾਹਰ ਆਉਣ ਦੀ ਕੀਤੀ ਇਸ ਕਰਕੇ ਉਹਨਾਂ ਤੇ ਸਾਨੂੰ ਕੋਈ ਯਕੀਨ ਨਹੀਂ ਕਰਨਾ ਚਾਹੀਦਾ
एक जड़ी होर दो ग्रुप आ जिहड़े तुहाडे लुधियाणे तों बैंस साहिब हैगे आ जां आम आदमी पार्टी कुछ इन्हां दे भी इन्हां दा बेस बन रहा जां लोकी इन्हां ते भी इतवार करदे हैगे इन्हां दा पंजाब लई की फ्यूचर लगदा इस मामले च हाले कुछ नहीं जी कहा जा सकता क्योंकि आम आदमी पार्टी दा लुधियाणे विच जे मैं कहां तां अजे मैनूं कुछ दिखाई नहीं दिता बैंस भरावां ने थोड़ा बहुत दिल्ली जाने की कोशिश उदों कीती सी लेकिन हुण उस तों बाद उन्हां दी भी कोई सरगर्मी दिखण नूं नहीं मिल रही सो इन्हां बारे कुछ नहीं अजे कहा जा सकता मैनूं लगदा भी अजे टाइम लगेगा पहला समय तो दसण दी गल कि की होएगा की नहीं होएगा लेकिन इह सारियां पार्टियां अजे बहे पाणी च बैठियां लगदियां मैनूं तां बापू जी ये बड़ा लंबा चौड़ा मामला बनता लगता है हल फिर की थोड़े हिसाब ना की हल चाहिए है का दसो की हल चाहते कि होना चाहिए हल तो देखो जी ये हल तो निकल सकता सारा कुछ हो सकता है जे साडे कोल आ हुण इस वेले कैप्टन गद्दी ते बैठा होया मालक आ जे ये कैप्टन जिहड़ा इहो ही उन्हां दे गल ते गोडा धरे जाके मोदी दे इहो ही जिहड़े कानून इन्होंने हुण जिहड़ी आखा सीगा जिमीदार किसानां ने आखा सीगा वी मीटिंग सद के तुसीं इह आरडी ने सानूं वी इन्हां नूं बंद करन वास्ते फेल करन वास्ते तुसीं इह मता पास करो इह कोई कर कुछ नहीं कर रहा सिर्फ इक विखावा कर रहा इन्हां नूं इक इह ना जिस तरह आउंदे ना किसी नूं वी तेरे कोल होर ते मेरे कोल होर जिमीदारां नूं कुछ होर ते अंदरों कुछ होर जिहड़ा बंदा गुटका छा फड़ के दरबार महाराज के सामने सामने हो के वो सहु खाता भी मैं आ काम करूंगा ते वो कर नहीं सकता ते कीता नहीं एदू उते होर केड़ी गल गुरु साहब तो उतो तो कोई चीज नहीं ना जेड़ा मन रहा उसे नु कटौना बना रहा हूं इस वे कटौना बनाया गुरु साहब ने जो मर्जी सहु खा लेंदा मैं जी आ काम करूंगा केंद्री सरकार को बहाना हो जाएगा लॉ एंड ऑर्डर प्रॉब्लम प्रेजिडेंट रूल भी स्टेट से ला सकते इहदे बारे की ख्याल है जे धरने हुण लगदे रहे इसे तरह कामयाब हो गए ना उठे ते हो सकता जितो तक मेरा मन कहिंदा ये कामयाब हो जाएंगे जे पासा वट गए या ये पाट गए ते फिर यह कुछ नहीं ले सकते फिर समझो भी खत्म हुण सिर्फ इन्हां नूं इहो ही चाहिए जिन्ने वड्डे आगू आगनी ये हुण वध तों वध कोशिश करके ये पिंडां नूं भी जोड़न शहरां नूं भी नाल जोड़न सारियां नूं नाल जोड़ के जो वर्ग हैगा निक्का जो वड्डा छोटा सारा सारे नूं कट्ठे करके हुण एकदम जिस तरह आंदे ना भी जदों नेरी आउंदी है ना काली पौली नेरी आउंदी आ उहदे अगे फिर दरख्त जिहड़े मुड्ढा तों पट्टे जांदे आ ते मोदी चीज ही कुछ कख वी नहीं थिउणा जे नेरी बन जाण तां इह काली पौली जिदा जनता मोदी होना ने होना इतना भी मोदी होनी कि नेरी ने जमा ही सपाटा ही फेर देना जमा ही चलो मैडम अखीर विच इह वायलेंट ना हो जाए एजिटेशन सारा मसले का पीसफुल हल निकल जाए इहदे लई तुसीं जे कोई अपील करनी किसानां नूं मोदी साहब नूं जां कैप्टन साहब नूं पोलीटिकल पार्टियां नूं कोई जरूर मैसेज टाइप दिओ जरूर मैडम तुसीं हाँ जी पोलिटिकल पार्टियां लई तां मैं इही कहांगी कि इह अपने तौर ते सरकार दे उत्ते दबा पाउण जे इन्हां ने पंजाब नूं जिउंदा रखना है किसानी नूं जिउंदा रखना ते जिथों तक जिहड़ियां जत्थेबंदियां ने ओह जो मोर्चे ला रहियां ने उहनां नूं हर हालत दे विच जिहड़े कालियां भेडां ने उहनां तों सुचेत रहना पएगा अपनी शांतमई तरीके दे नाल अपने एजिटेशन नूं चलाउणा पएगा जे किते माड़ी जी भी हिंसा हो गई सारे नु बहाना मिल जाना जी इथे ता भड़काहट हो गई ए हो गया वो हो गया इस करके इन्हां नु बहुत सतर्क रह के अपने मोर्चे चलाने पैने आ इन्हां मोर्चियां दी सफलता
निर्भर करूगी कि एक किन्ना क सोच विचार के लंबी दूर दृष्टि दे नाल चल दे आ ते किन्ना क शांति नाल चल दे। तो दर्शको ये साडे किसानां नूं ये अपील हैगी साडे पार्टिसिपेंट वल्लों भी अपना जिहड़ा एजिटेशन करन धरने लाउण मोर्चा संभालण पर शांतमई तरीके नाल ताकि इन्हां दी समस्यावां भी जिहड़े आ पंजाब दे कोई लॉ एंड ऑर्डर प्रॉब्लम ना होवे शांतमई तरीके नाल ये अपना संघर्ष जारी रखण। सरकारां नूं बेनती है जिन्नी की जल्दी ये मसला सुलझा हुंदा सुलझाउणा चाहीदा। तुसी साडे नाल दोनों जिहड़े जुड़े बहुत बहुत मेहरबानी धन्नवाद थैंक यू वेरी मच शुक्रिया जी शुक्रिया बहुत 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 शुक्रिया।